लंबे गोंदे
Oh.
time you made. Yeah.
मच हम एक जना एक ही होता है जे रखवाला हो गए एक पहरेदार हो गए उनकी एक आवाज नाल सारा नगर जाग पाए चोरों नाल दो हाथ नहीं करना इकला वो पांच चार दस में हम एक जना और पंच हम एक जना बढ़िया है नियोगी पिंड ने नगर ने नगर वासियों ने किन्ने क पहरेदार रखे होंगे पहरेदारों की गिनती तो थोड़ी सिर्फ फर्क इन्ना है कि पहरेदार केवल आवाज देता है ओ चोरां नाल दो हाथ भी नहीं करता आवाज दे जागदे रहो बस उनकी एक आवाज ते सारे नगर दे लोग जाग पैंदे ने सुचेत हो जाते चेतता जाग पैंदी आवाज दे उनकी आवाज नाल जाग पैदे पर बदकिस्मती जे नगर वासी भी सौ जान ते गूढ़ी नींदे सौ जान ते बदकिस्मती नाल पहरेदार भी सौ जाए पहरेदार जागदा हो ना वो जगा लेता सो जागे जगाए सोई पर केडी बदकिस्मती अजे नगर दे लोग भी सौ जान जिन्हों का घर है जिन्हों की संपदा है जिन्हों की दौलत है जे वो भी सौ जान बदकिस्मती नाल पहरेदार भी सौ जाए ते ओ नगर की रह गए इतने जागदा ही कोई नहीं गुरु ने भी बादी बाणी में चाक दिता कहने लगे सब मद माते को ना जाग सारे नशाई होके सुते बहन कोई भी नहीं जागता हर पासे सन्नाटा छाया हुआ है सब मद माते को ना जाग संग ही चोर घर विच चोर आ गए घर लुट रहे हैं पहरेदार भी सुता हुआ है नगर निवासी भी सुते हुए हैं इथों तक कि घर दे जी जिन्हां दी एक दूजे प्रति वफादारी का मसला है चलो गुआंढी तो कोई जिम्मेवारी नहीं किसी का घर लुटिया जा रहा है पर घर दे जीआं नूं तो है ना वो तो मित्र ने
ਉਹ ਤਾਂ ਵਫਾਦਾਰ ਨੇ, ਉਹਨਾਂ ਦੀ ਤਾਂ ਘਰ ਦੇ ਮਾਲਕ ਨਾਲ ਕੋਈ ਸਾਂਝ ਹੈ, ਉਹਨਾਂ ਦੀ ਸੰਪਦਾ ਵੀ ਸਾਂਝੀ ਹੈ। ਗੁਰੂ ਕਹਿੰਦੇ ਨੇ ਮੈਂ ਕੋਲ ਵੀ ਦੇਖਿਆ ਉਹ ਸਹੇਲੀਆਂ ਭਾਵ ਜਿਹੜੀ ਮੇਰੇ ਇੰਦਰੇ ਨੇ, ਇੰਦਰੀਆਂ ਨੇ, ਅੱਖਾਂ ਨੇ, ਨੱਕ ਹੈ, ਜ਼ਬਾਨ ਹੈ, ਕੰਨ ਨੇ, ਇੱਥੇ ਮੇਰੇ ਸਾਥੀ ਨੇ, ਮੇਰੇ ਪਰਿਵਾਰ ਦੇ ਜੀ ਨੇ। ਮਨੁੱਖ ਦਾ ਅਸਲ ਪਰਿਵਾਰ ਤਾਂ ਇਹੋ ਹੀ ਹੈ ਨਾ, ਜਿਹੜਾ ਹਰ ਵੇਲੇ ਸਾਥ ਦਿੰਦਾ। ਅੱਖਾਂ ਦੇਖਦੀਆਂ ਨੇ ਤਾਂ ਕਿ ਪੈਰਾਂ ਨੂੰ ਠੇਡਾ ਨਾ ਲੱਗ ਜਾਏ, ਕੰਨ ਸੁਣਦੇ ਨੇ ਤਾਂ ਕਿ ਕੱਲ੍ਹ ਨੂੰ ਇਸਨੇ ਬੋਲਣਾ ਹੋਵੇ ਤਾਂ ਇਹਦੇ ਕੋਲ ਬੋਲੀ ਦਾ ਕੋਈ ਖਜ਼ਾਨਾ ਹੋਵੇ। ਜਿੰਨੇ ਇੰਦਰੇ ਨੇ ਇਹ ਸਾਰੇ ਪਰਿਵਾਰ ਦੇ ਜੀ ਨੇ, ਇੱਕ ਦੂਜੇ ਨੇ ਮਿਲ ਕੇ ਕੰਮ ਕਰਦੇ ਨੇ। ਪਰਿਵਾਰ ਉਸੇ ਨੂੰ ਆਉਂਦੇ ਨੇ ਜਿਹੜਾ ਇੱਕ ਦੂਜੇ ਨਾਲ ਸਾਂਝ ਰੱਖਦਾ ਹੋਵੇ, ਮੇਲ ਰੱਖਦਾ ਹੋਵੇ। ਗੁਰੂ ਕਹਿੰਦੇ ਨੇ ਇੰਦਰੇ ਜਿਹੜੇ ਨੇ ਉਹ ਇੱਕ ਪਰਿਵਾਰ ਦੇ ਜੀ ਨੇ ਮੇਰੇ, ਮਿਲ ਕੇ ਕੰਮ ਕਰਦੇ। ਪਰ ਕਹਿਣ ਲੱਗੇ ਮੈਂ ਕੀ ਦੇਖਣਾ, ਉਹ ਸਾਰੇ ਇੰਦਰੇ ਵੀ ਭਾਵ ਸਾਰੀਆਂ ਸਹੇਲੀਆਂ ਵੀ, ਮਿੱਤਰ ਵੀ ਸੌਂ ਗਏ, ਸੁਗੁਰ ਸਹੇਲੀ ਜਿਹੜੇ ਨੇ ਉਹ ਆ ਪੈਣੇ।
चोर जड़े ने को दुश्मन बने, दौलतवान दे दुश्मन चोर ही होंगे। एक बार की सी हर दौलतवान दे चोरी का खतरा है, जिंदे कोल कुछ नहीं होंगे उन्हें चोरी का भी कोई खतरा नहीं, जिंदे पल्ले ही कुछ नहीं उत्थे चोरों ने आके की लेना। जिंदे पल्ले गुण ने, जिंदे कोल गुणा की दौलत है, चोर भी उत्थे ही आउंदे ने। सुन्ने नगर उन्हूं जागना चाहिए, गरीब सुता रहना जिंदे कोल कुछ नहीं तो चलता। कई बार करता तुसी कई बार ये देखते हो पहरेदार अमीरां नूं रुकने पैंदे ने गरीबां नूं नहीं, क्योंकि उन्हें कोल है कुछ नहीं। मैं पहले कीती सी कभी किसे गरीब की कखां की कुंडी दे नेड़े जाके देखो उत्थे तां खिड़की भी नहीं लगा होंदा। जे दरवाजे ते पहरेदार रखे होंदे ने तां किसे अमीर, जे चारों तरफ दीवारां उच्चियां कराईयां होंदियां ने, दीवारां ते कच लाया होंदा, दीवारां ते तारां लाईयां होंदियां ने, तां अमीरां सिक्योरिटी दी लोड़ अमीर नूं, जागण दी लोड़ भी अमीर नूं। ते जिस दिन कुछ भी ना कोल रहा फिर तां सुता रही जिन्हां दी मर्जी सुता रही। गुरु ने यह गल बाणी विच आके कहन लगे, जीव मित्र दोस्त साथी बचा सकता है, तुहाडी मदद कर सकता है, जेड़े बैठे ही अंदर ने, इस देही अंदर पांच चोर बसे बाहर नहीं, इसलिए अंदर लपट जाते हैं। पहरेदार तां संतरी तां बाहरों आए हुए चोरों नूं रोकेगा, जेड़ा अंदर ही बैठा है उन्हों की करोगे। इसने ही अंदर पंच चोर बस है, कह लगे हो कारण है उन तेरा खे बाप न भाई, उन तेरा खे मीत न भाई, सोच उना कोलों किवें बचना है। कहन लगे उना कोलों बचन का तरीका इको है कि अपनी दौलत की पछाण कर, ते उंदी पछाण करन तो बाद राखी आप खुद कर। मैं आवाज की सी पहरेदार ने तो केवल आवाज देनी है, जागदा रहो, राखी तो तू अपनी दौलत की आप कर, रखवाला तो तू आप है। कह लगे तेरे जागरण की लोड़ है, जाग के करना की है, जिहड़े तेरे दुश्मन ने भाव चोर डाकू जे लुटेरे जिहड़े तेरा घर बर्बाद करना चाहते, तेरी दी संपदा लुट के तेनू गरीब कर देना चाहते, उन्हां नूं किवें मारना, किवें उहदे नाल दो हाथ कर लेना। मुराद लफज में मैं चाहना थोड़ा जा समझ लेंगे। कबीर सूता क्या कर रहे हैं, उठ के ना जपे मुरार, मुरार कौन है,
ਸਾਰੀ ਗੱਲ ਦੀ ਸਮਝ ਆ ਜਾਣੀ। ਸੁਰ ਤੇ ਮੁਰ ਦੋ ਲਫ਼ਜ਼ ਵਿਰੋਧੀ ਨੇ, ਵਿਰੋਧੀ ਲਫ਼ਜ਼ ਨੇ ਦੋ, ਸੁਰ ਤੇ ਮੁਰ। ਸੁਰ ਕਹਿੰਦੇ ਨੇ ਦੇਵਤੇ ਨੂੰ, ਸੁਰਾਂ ਨੂੰ, ਦੇਵਤਿਆਂ ਨੂੰ ਸੁਰ ਕਹਿੰਦੇ। ਤੇ ਵਿਰੋਧੀ ਸ਼ਬਦ ਹੈ ਮੁਰ, ਮੁਰ ਕਹਿੰਦੇ ਨੇ ਦੈਂਤਾਂ ਨੂੰ। ਇੱਕ ਦੈਂਤ ਦਾ ਨਾਮ ਵੀ ਹਿੰਦੂਇਜ਼ਮ ਨੇ ਆਪਣੇ ਸ਼ਾਸਤਰਾਂ ਵਿੱਚ ਮੁਰ ਲਿਖਿਆ ਹੈ, ਉਹਦਾ ਨਾਂ ਹੀ ਮੁਰ। ਦੇਵਤਿਆਂ ਤੋਂ ਭਾਵ ਚੰਗੇ ਗੁਣਾਂ ਵਾਲੇ, ਕਿਸੇ ਵਿਅਕਤੀ, ਕਿਸੇ ਫੋਟੋ, ਕਿਸੇ ਮੂਰਤੀ ਦੇ ਬਣਾਏ ਹੋਏ ਦੇਵੀ ਦੇਵਤੇ ਦਾ ਨਾਮ ਨਹੀਂ ਦੇਵਤਾ। ਜਿਹਦੇ ਕੋਲ ਗੁਣ ਨੇ ਉਹ ਦੇਵਤਾ ਤਾਂ ਗੁਰੂ ਬਣਾਉਂਦਾ। ਉਹਨਾਂ ਦੇਵੀ ਦੇਵਤਿਆਂ ਬਾਰੇ ਇਹ ਗੱਲ ਕਹਿੰਦਾ, ਦੇਵੀ ਦੇਵਾ ਪੂਜੇ ਦੇਵਲੇ ਪਾਰਬਣ ਨਹੀਂ ਜਾਣਾ, ਉਹਨਾਂ ਨੂੰ ਪ੍ਰਵਾਨ ਨਹੀਂ ਕਰਦਾ। ਤੇ ਦੂਜੇ ਪਾਸੇ ਆਪ ਕੀ ਕਰਦਾ, ਆਪ ਦੇਵਤੇ ਬਣਾਉਂਦਾ। ਮਤਲਬ ਗੁਰੂ ਦੇਵਤੇ ਬਣਾ ਸਕਦਾ ਹੈ, ਪਰ ਉਹ ਮੂਰਤੀਆਂ ਵਾਲੇ ਦੇਵਤੇ ਨਹੀਂ, ਜਿਹਨਾਂ ਅੱਗੇ ਨਮਸਕਾਰਾਂ ਕਰਕੇ, ਜਿਹਨਾਂ ਅੱਗੇ ਚੜਾਵੇ ਚੜਾ ਕੇ ਸਾਰੀ ਜ਼ਿੰਦਗੀ ਹਿੰਦੂਇਜ਼ਮ ਨੇ ਬਿਤਾ ਦਿੱਤੀ। ਵਿਸ਼ਵਾਸ ਕਰੋ, ਉਸ ਦੇਵਤਿਆਂ ਨੂੰ ਗੁਰੂ ਪ੍ਰਵਾਨ ਨਹੀਂ ਕਰ ਰਿਹਾ। ਉੱਥੇ ਕਰਕੇ ਜੇ ਦੇਵੀ ਦੇਵਾ ਪੂਜੀਏ ਭਾਈ, ਕਿਆ ਮੰਗੋ, ਕਿਆ ਦੇ, ਉਹਨੇ ਤੈਨੂੰ ਕੀ ਦੇਣਾ। ਉਹ ਦੇਵਤੇ ਪ੍ਰਵਾਨ ਨੇ, ਪਰ ਇੱਕ ਦੇਵਤੇ ਗੁਰੂ ਬਣਾਉਂਦਾ, ਆਪ ਖੁਦ ਬਣਾਉਂਦਾ। ਗੁਰੂ ਕਹਿੰਦੇ ਨਜ਼ਰੀਏ ਨਾਲ, ਜਿਸ ਨਜ਼ਰੀਏ ਨਾਲ ਗੁਰੂ ਬਣਾਉਂਦਾ, ਕਿਉਂਕਿ ਗੁਰੂ ਕਹਿੰਦਾ ਇੱਕ ਖਿਆਲ ਕਰੀ, ਦੇਵਤੇ ਤੇ ਰਾਕਸ਼ਸ ਵਿੱਚ ਫਰਕ ਕੀ ਹੈ, ਗੁਣਾਂ ਦਾ ਖਜ਼ਾਨਾ ਜਿਹਦੇ ਕੋਲ ਹੈ ਉਹ ਦੇਵਤਾ, ਜਿਹਦੇ ਕੋਲ ਗੁਣ ਨੇ ਗੁਰੂ ਗੁਣ ਦਿੰਦਾ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਸਭ ਗੁਣ ਤੈਨੇ ਨਾਨਕ ਜੀਉ ਮੈਂ ਕੋ ਥੀਏ, ਸਭ ਗੁਣ ਤੈਨੇ ਨਾਨਕ ਜੀਉ ਮੈਂ ਕਿਉਂ ਥੀਏ, ਮੈਂ ਨਿਰਗੁਣ ਤੇ ਕਿਆ ਹੋਵਾਂ, ਤੁਧ ਜੇਵੜ ਦਾਤਾਰ ਮੈਂ ਕੋਈ ਜਾਤਕ ਸਦਾ ਜਾਚੋਵੇ। ਤੇਰੇ ਕੋਲ ਗੁਣ ਹੀ ਗੁਣ ਨੇ, ਮੈਂ ਤੇਰੇ ਕੋਲ ਸਾਹਮਣੇ ਮੰਗਤਾ ਬਣ ਕੇ ਖਲੋਤਾ, ਮੈਨੂੰ ਵੀ ਕੁਝ ਦੇ ਦੇ ਤਾਂ ਕਿ ਗੁਣ ਮੇਰੇ ਕੋਲ ਵੀ ਆ ਜਾਣ। ਖਿਆਲ ਕਰਿਓ, ਸਿੱਖ ਗੁਰੂ ਕੋਲ ਆਉਂਦਾ ਹੈ ਨਾ ਕੇਵਲ ਗੁਣ ਲੈਣ ਲਈ, ਗੁਣ ਝੋਲੀ ਪਵਾਉਣ ਲਈ। ਜੇ ਇੱਥੇ ਆ ਕੇ ਗੁਣ ਨਾ ਪ੍ਰਾਪਤ ਕੀਤੇ, ਖਾਲੀ ਝੋਲੀ ਲੈ ਕੇ ਚਲਾ ਗਿਆ, ਖਾਲੀ ਲੈ ਕੇ ਆਇਆ ਸੀ, ਖਾਲੀ ਲੈ ਕੇ ਚਲਾ ਗਿਆ। ਗੁਰੂ ਕੋਲ ਤਾਂ ਗੁਣਾਂ ਦਾ ਖਜ਼ਾਨਾ ਹੈ, ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਗੁਣ ਨਿਧਾਨਾ ਦਾ ਅਰਥ ਕੀ ਹੈ, ਖਜ਼ਾਨੇ ਦਾ ਮਾਲਕ, ਗੁਣਾਂ ਦੇ ਖਜ਼ਾਨੇ ਦਾ ਮਾਲਕ। ਕਵਨ ਕਵਨ ਗੁਰੂ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੇਰੇ ਕੋਲ ਗੁਣਾਂ ਦਾ ਖਜ਼ਾਨਾ। ਤੇ ਇੰਨੇ ਵੱਡੇ ਖਜ਼ਾਨੇ ਵਿੱਚੋਂ ਮੈਂ ਤੇਰੇ ਸਾਹਮਣੇ ਮੰਗਤਾ ਬਣ ਕੇ ਖਲੋਤਾ, ਕੁਝ ਗੁਣ ਮੈਨੂੰ ਦੇ ਦੇ, ਬਸ ਆਹ ਚੀਜ਼ ਇੱਥੇ ਲੈਣ ਆਉਣਾ, ਕੁਝ ਮੈਨੂੰ ਦੇ ਦੇ। ਤੇ ਫਿਰ ਜਦੋਂ ਉਹ ਗੁਣ ਦਿੰਦਾ ਹੈ ਨਾ, ਉਦੋਂ ਮਨੁੱਖ ਦੇਵਤਾ ਬਣ ਜਾਂਦਾ ਹੈ, ਗੁਣਾਂ ਦਾ ਸੰਗ੍ਰਹਿ, ਗੁਣਾਂ ਦੀ ਤਸਵੀਰ।
ਗੁਣਾਂ ਦਾ ਜੀਵਨ ਜਿਹੜਾ ਹੈ ਉਹ ਦੇਵਤਾ ਹੈ ਤੇ ਅਵਗੁਣਾਂ ਦਾ ਗੁਣਾਹਾਂ ਦਾ ਪਾਪਾਂ ਦਾ ਜੀਵਨ ਰਾਕਸ਼ਸ ਹੈ। ਅਸਲ ਵਿੱਚ ਰਾਕਸ਼ਸ ਤੇ ਦੇਵਤਾ ਤਾਂ ਇੱਕੋ ਹੀ ਮਨੁੱਖ ਇੱਥੇ ਹੀ ਬਣ ਜਾਂਦਾ ਹੈ, ਜਦੋਂ ਗੁਣ ਆ ਜਾਣ ਉਹ ਦੇਵਤਾ ਬਣ ਜਾਂਦਾ ਹੈ, ਜਦੋਂ ਗੁਣਾਂ ਅਗਲੇ ਪਾਸੇ ਲੱਗ ਪਵੇ ਉਦੋਂ ਰਾਕਸ਼ਸ ਬਣ ਜਾਂਦਾ ਹੈ। ਇਸੇ ਸੰਸਾਰਿਕ ਕਥਾ ਕਹਾਣੀਆਂ ਵਿੱਚੋਂ ਕੋਈ ਦੇਵਤੇ ਤੇ ਰਾਕਸ਼ਸ ਨਹੀਂ ਢੂੰਡਣੇ, ਉਹਨਾਂ ਰਾਕਸ਼ਾਂ ਦੀਆਂ ਤੇ ਉਹਨਾਂ ਦੇਵਤਿਆਂ ਦੀਆਂ ਕਹਾਣੀਆਂ ਵਿੱਚੋਂ ਸਾਡੇ ਜੀਵਨ ਨਾਲ ਕੋਈ ਸੰਬੰਧ ਨਹੀਂ। ਦੇਖਣਾ ਹੈ ਕਿਤੇ ਗੁਰੂ ਨਾਲੋਂ ਟੁੱਟ ਕੇ ਅਵਗੁਣਾਂ ਨਾਲ ਜੁੜ ਕੇ ਕਿਤੇ ਅਸੀਂ ਰਾਕਸ਼ਸ ਤੇ ਨਹੀਂ ਬਣ ਰਹੇ। ਗੁਰੂ ਕੋਲ ਮੰਗਣਾ ਜੀ ਸਾਨੂੰ ਦੇਵਤੇ ਬਣਾ ਦੇ, ਤੂੰ ਦੇਵਤੇ ਬਣਾ ਦਿੰਦਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕਹੀਏ, ਤੂੰ ਦੇਵਤੇ ਬਣਾ ਲੈਣਾ ਹੈ, ਤੂੰ ਬਖਸ਼ਿਸ਼ ਕਰ, ਉਹ ਗੁਣ ਮੇਰੀ ਝੋਲੀ ਵੀ ਪਾ ਦੇ। ਗੁਣਾਂ ਵਾਲਾ ਦੇਵਤਾ ਹੈ, ਅਵਗੁਣਾਂ ਵਾਲਾ ਰਾਕਸ਼ਸ ਹੈ। ਤੇ ਗੁਰੂ ਨੇ ਬਾਣੀ ਵਿੱਚ ਕਿਉਂ ਆਖਿਆ, ਕਹਿੰਦਾ ਅਵਗੁਣ ਛਾੜ ਗੁਣਾਂ ਕੋ ਧਾਵੋ ਕਰ ਅਵਗੁਣ ਪਛਤਾਹੀ ਜੀਓ। ਇੱਥੇ ਅਵਗੁਣ ਛੱਡਣੇ, ਗੁਣਾਂ ਨਾਲ ਜੁੜਨਾ ਹੈ, ਤੇਰੀ ਜਿਹੜੀ ਚੀਜ਼ ਨੂੰ ਖਤਮ ਕਰਨਾ ਉਹ ਅਵਗੁਣ ਹੈ। ਤੇ ਮੁਰ ਦਾ ਲਫ਼ਜ਼ ਹੈ ਅਵਗੁਣ, ਕਿਉਂਕਿ ਇਹ ਰਾਕਸ਼ਸ ਦਾ ਨਾਮ ਹੈ। ਮੁਰ ਆਰ ਦਾ ਕੰਪਲੀਟ ਲਫ਼ਜ਼ ਜਿਹੜਾ ਉਹ ਹੈ, ਆਰ ਕਹਿੰਦੇ ਨੇ ਕੱਟਣ ਵਾਲੀ ਚੀਜ਼ ਨੂੰ, ਜਿਹੜਾ ਅਵਗੁਣਾਂ ਨੂੰ ਕੱਟਦਾ ਹੈ ਉਹ ਮਾਲਕ, ਉਹਨੂੰ ਜਪ ਉੱਠ ਕੇ ਨਾ ਜਪੇ। ਮੁਰਾਰ ਅਵਗੁਣਾਂ ਨੂੰ ਕੱਟਣ ਵਾਲੇ ਨੂੰ ਨਹੀਂ ਧਿਆਉਂਦਾ, ਤੂੰ ਤੇ ਆਪ ਰਾਕਸ਼ਸ ਬਣਿਆ ਬੈਠਾ ਹੈ। ਇਸ ਲਫ਼ਜ਼ ਨੂੰ ਜੇ ਅਸੀਂ ਵਿਚਾਰ ਲਵਾਂਗੇ ਨਾ ਮੁਰਾਰ ਦਾ ਅਰਥ ਕੀ ਹੈ, ਤਾਂ ਸਾਨੂੰ ਆਸਾਨੀ ਨਾਲ ਇਸ ਸ਼ਬਦ ਦੇ ਇਹਨਾਂ ਤੋਂ ਪਾਲੀ ਲਫ਼ਜ਼ ਸਮਝ ਆ ਜਾਏ। ਹੁਣ ਜ਼ਰਾ ਫਿਰ ਦੁਬਾਰਾ ਪੜ੍ਹੋ। ਰਾਕਸ਼ਸ ਪਰ ਜੀਵਨ ਨੂੰ ਖਤਮ ਕਰਦਾ ਹੈ ਤੇ ਗੁਣ ਦੇ ਕੇ ਦੇਵਤਾ ਬਣਾਉਂਦਾ ਹੈ, ਉਹਦੇ ਨਾਲ ਜੁੜ। ਨਹੀਂ ਤਾਂ ਦੇਖ ਅੱਜ ਦਾ ਤੇਰਾ ਇਹ ਅਵੇਸਰਾਪਣ, ਜੀਵਨ ਤਾਂ ਬਹੁਤਾ ਲੰਬਾ ਨਹੀਂ, ਕੁਝ ਵਰ੍ਹਿਆਂ ਬਾਅਦ ਸਦੀ ਵੀ ਜੀ ਲਏਗਾ, ਆਖਰ ਉਹਨੇ ਬਹੁਤ ਕੁਝ ਬਦਲਣਾ ਹੈ। ਫਿਰ ਸੌਣ ਲਈ ਜਿੰਨੀ ਦੇਰ ਮਰਜ਼ੀ ਸੌਣ ਲਈ, ਆਪਣੀ ਸਪਨਾ ਤੱਕ ਚੱਲ ਹੈ, ਇੱਕ ਦਿਨ ਸੋਮਣ ਹੋਏਗੋ ਲੰਬੇ ਗੋਡ ਪਸਾਰ। ਹੁਣ ਅਗਲੇ ਪਾਸੇ ਇੱਕ ਖਿਆਲ ਦਿੱਤਾ ਹੈ, ਕਿਉਂਕਿ ਸਲੋਕ ਦਾ ਸੰਬੰਧ ਹੈ ਅਗਲੇ ਸਲੋਕ ਨਾਲ। ਕਹਿਣ ਲੱਗੇ ਉਹਨਾਂ ਤੇ ਦੇਖਣੇ, ਬੈਠਾ ਰਹੋ ਔਰ ਜਾਗ, ਲਫ਼ਜ਼ ਸੂਤੇ ਦੇ ਅਗੇਂਸਟ ਚੱਲ ਗਿਆ, ਕਿਉਂਕਿ ਸੁੱਤੇ ਦਾ ਮਨੁੱਖ ਦਾ ਕੋਈ ਕੰਮ ਵੀ ਚੰਗਾ ਜਾਂ ਮੰਦਾ ਕਿਸੇ ਲੇਖੇ ਨਹੀਂ ਹੁੰਦਾ। ਸੁੱਤਾ ਮਨੁੱਖ ਕੁਝ ਵੀ ਨਹੀਂ ਕਰ ਸਕਦਾ, ਨਾ ਚੰਗਾ ਕੰਮ ਕਰ ਸਕਦਾ, ਨਾ ਮੰਦਾ ਕਰ ਸਕਦਾ, ਨਾ ਮੁਰ ਬਣ ਸਕਦਾ, ਨਾ ਸੁਰ ਬਣ ਸਕਦਾ। ਸੁਰ ਬਣਨ ਵਾਸਤੇ ਵੀ ਜਾਗਣ ਦੀ ਲੋੜ ਹੈ, ਕਿਉਂਕਿ ਜਾਗ ਕੇ ਤਾਂ ਪਛਾਣ ਹੋਣੀ ਹੈ ਉਗਣ ਕੀ ਨੇ ਗੁਣ ਕੀ ਨੇ। ਗਿਆਨ ਜਾਗਰਤੀ, ਜਾਗਰਤੀ ਦਾ ਅਰਥ ਕੀ ਹੈ, ਪਛਾਣ ਕਰਨਾ। ਗੁਰੂ ਨੇ ਬਾਣੀ ਵਿੱਚ ਕਿਉਂ ਆਖ ਦਿੱਤਾ, ਸੱਤੀ ਪਹਿਲੀ ਸੱਤ ਭਲਾ ਬਈਏ ਪੜ੍ਹਿਆ ਪਾਸ, ਕੀ ਉੱਥੇ ਕੀ ਕਰੀਏ ਉੱਥੇ ਪਾਪ ਪੁੰਨ ਵਿਚਾਰੀਏ, ਪਾਪ ਦੀ ਤੇ ਪੁੰਨਾਂ ਦੀ ਪਛਾਣ ਹੋਵੇ, ਅਵਗੁਣਾਂ ਦੀ ਤੇ ਗੁਣਾਂ ਦੀ ਪਛਾਣ ਹੋਵੇ। ਜਿੰਨੀ ਕਮੀ ਨਾ ਗੁਣ ਤੇ ਕਮੜੇ ਵਿਸਾਰ,
ਤਰਾ ਹੀ ਹੋ ਸਕਦਾ ਕੰਮ ਨੇ ਵਿਸਾਰੇਗਾ ਜੇ ਤੈਨੂੰ ਪਛਾਣ ਹੋਵੇਗੀ ਆ ਕੰਮ ਗੁਣਾ ਨੇ ਤੇ ਪਛਾਣ ਤਾਂ ਹਮੇਸ਼ਾ ਸੁੱਤਿਆਂ ਨੂੰ ਨਹੀਂ ਹੁੰਦੀ ਜਾਗਦਿਆਂ ਨੂੰ ਹੁੰਦੀ ਸੁੱਤਿਆਂ ਤਾਂ ਚੋਰ ਦੀ ਵੀ ਪਛਾਣ ਨਹੀਂ ਹੁੰਦੀ ਕਾਰ ਲੁੱਟਿਆ ਜਾਏ ਸਵੇਰੇ ਪੁਲਿਸ ਵਾਲੇ ਆ ਪੁੱਛੋ ਚੋਰ ਨੂੰ ਪਛਾਣਨਾ ਉਹ ਕਹਿੰਦੇ ਜੀ ਮੈਨੂੰ ਤਾਂ ਨੀਂਦ ਹੀ ਨਹੀਂ ਖੁੱਲੀ ਮੈਂ ਤਾਂ ਸੁੱਤਾ ਹੋਇਆ ਸੀ ਮੈਨੂੰ ਕੀ ਪਤਾ ਕਿਹੜਾ ਚੋਰ ਸੀ ਹਰ ਇੱਕ ਚੀਜ਼ ਦੀ ਹੋਂਦ ਪਛਾਣ ਜਿਹੜੀ ਹੈ ਉਹ ਜਾਗ ਕੇ ਹੈ ਸੁੱਤਿਆਂ ਨੂੰ ਸੁੱਤਾ ਮਨੁੱਖ ਨਾ ਚੰਗੇ ਕੰਮ ਕਰ ਸਕਦਾ ਹੈ ਅਗਿਆਨ ਗਿਆਨਹੀਨ ਸੌਣਾ ਕੀ ਹੈ ਅਗਿਆਨਤਾ ਤੇ ਅਗਿਆਨਤਾ ਵਿੱਚ ਮਨੁੱਖ ਨਾ ਚੰਗਾ ਕੰਮ ਕਰ ਸਕਦਾ ਨਾ ਮਾੜਾ ਕਰ ਸਕਦਾ ਜੇ ਉਹ ਚੰਗਾ ਵੀ ਕੰਮ ਕਰਦਾ ਹੈ ਨਾ ਫਿਰ ਵੀ ਗੁਰੂ ਆਖਦਾ ਗਿਆਨਹੀਨ ਅਗਿਆਨ ਪੂਜਾ ਇਹ ਗਿਆਨਹੀਨ ਹੋ ਕੇ ਪੂਜਾ ਕਰਦਾ ਪਿਆ ਅੰਧ ਵਰਤਾਵਾ ਪਾਹੋ ਦੇ ਵਿਚਾਰ ਇਸ ਲਈ ਚੰਗੇ ਕੰਮ ਕਰਨ ਵਾਸਤੇ ਵੀ ਜਾਗਰਤੀ ਦੀ ਲੋੜ ਹੈ ਜਾਗਰਤੀ ਲੋੜ ਸੁੱਤਿਆਂ ਤਾਂ ਕਿਹਾ ਸੁਪਨਾ ਹੀ ਆ ਸਕਦਾ ਹੋਰ ਕੁਝ ਵੀ ਨਹੀਂ ਨਾ ਸੁੱਤਿਆਂ ਪਿਆ ਚੰਗਾ ਕੰਮ ਹੁੰਦਾ ਨਾ ਮਾੜਾ ਹੁੰਦਾ ਸੁੱਤਿਆਂ ਪਿਆ ਕੇਵਲ ਸੁਪਨਾ ਹੀ ਆ ਸਕਦਾ ਤੇ ਸੁਪਨੇ ਦੀ ਆਪਣੀ ਕੋਈ ਹੋਂਦ ਹੀ ਨਹੀਂ ਹੁੰਦੀ ਜਦੋਂ ਸੁਪਨਾ ਟੁੱਟਦਾ ਹੈ ਜਦੋਂ ਨੀਂਦ ਖੁੱਲਦੀ ਉਦੋਂ ਕੁਝ ਵੀ ਨਹੀਂ ਹੁੰਦਾ ਤੇ ਗੁਰੂ ਇਹੋ ਗੱਲ ਬਾਣੀ ਵਿੱਚ ਆਖ ਲਈ ਕਹਿੰਦੇ ਵੀ ਇਸ ਲਈ ਜ਼ਰੂਰਤ ਹੈ ਬੈਠਾ ਰਹੋ ਜਾਗ ਜ਼ਰੂਰ ਤੈਨੂੰ ਪਛਾਣ ਜ਼ਰੂਰ ਹੋਵੇ ਵੀ ਸੁੱਤਾ ਕਿਆ ਕਰੇ ਬੈਠਾ ਰਹੋ ਜਾਗ ਤੇ ਜਾਗ ਕੇ ਪਛਾਣ ਕਰ ਹੁਣ ਪਛਾਣ ਕੀ ਜਾਤੇ ਸੰਗ ਤੇ ਵਿਛੜਾ ਜਿਹਦੇ ਕੋਲੋਂ ਵਿਛੜਿਆ ਹੈ ਤੇ ਅਵਗਣਾ ਕਰਕੇ ਵਿਛੜਿਆ ਹੈ ਗੁਣਾਂ ਨਾਲ ਹੀ ਤੂੰ ਉਹਨੂੰ ਮਿਲ ਸਕੇਗਾ ਇਸ ਤਰ੍ਹਾਂ ਹੀ ਮਿਲਣ ਦਾ ਤਰੀਕਾ ਤਾਂ ਹੀ ਕਿ ਸੰਗ ਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਲਾਈਨਾਂ ਨੇ ਜਿਹੜੀਆਂ ਇਸ ਗੱਲ ਦਾ ਫੈਸਲਾ ਕਰਦੀਆਂ ਇੱਕ ਤੇ ਸਵਾਲ ਹੈ ਸਾਜਨ ਚੱਲੇ ਪਿਆਰਿਆਂ ਕਿਉਂ ਮੇਲਾ ਹੋਈ ਗੁਰਬਾਣੀ ਵਿੱਚ ਇਸ ਗੱਲ ਦਾ ਜਵਾਬ ਹੈ ਸੱਜਣ ਜਾ ਰਿਹਾ ਸੀ ਸੰਸਾਰ ਨੂੰ ਛੱਡ ਕੇ ਜਾ ਰਿਹਾ ਸੀ ਉਹਨੇ ਆਪਣੇ ਪਿਆਰੇ ਮਿੱਤਰ ਕੋਲੋਂ ਪੁੱਛਿਆ ਮੈਂ ਰੱਬ ਨੂੰ ਪ੍ਰਭੂ ਨੂੰ ਜਿਹਦੇ ਦਰਬਾਰ ਵਿੱਚ ਜਾ ਕੇ ਕਿਵੇਂ ਮਿਲਾਂਗਾ ਕੋਈ ਮਿਲਣ ਦਾ ਸਾਧਨ ਅਸੀਂ ਤਾਂ ਅਰਦਾਸਾਂ ਹੀ ਕਰਦੇ ਰਹਿ ਜਾਂਦੇ ਹਾਂ ਬਾਅਦ ਵਿੱਚ ਕਿ ਉਹ ਆਪਣੇ ਚਰਨਾਂ ਵਿੱਚ ਥਾਂ ਦੇਈ ਕਿ ਨਾ ਦੇਈ ਮਿਲਦੀ ਹੈ ਕਿ ਨਹੀਂ ਮਿਲਦੀ ਹੈ ਤਾਂ ਕਿ ਆਪੇ ਹੀ ਨੇ ਸਾਨੂੰ ਨੇ ਕਿ ਆਪੇ ਨਹੀਂ ਛੱਡੇ ਬੜੀ ਗੱਲ ਸਮਝਾ ਕੇ ਆਖੀ ਕਹਿਣ ਲੱਗੇ ਸਾਜਨ ਚੱਲੇ ਪਿਆਰਿਆਂ ਕਿਉਂ ਮੇਲਾ ਹੋਈ ਕਿਵੇਂ ਮਿਲਾਪ ਹੋਵੇ ਅਰਦਾਸਾਂ ਨਾਲ ਨਹੀਂ ਮਿਲਿਆ ਸਾਰੀ ਜ਼ਿੰਦਗੀ ਗੁਨਾਹ ਕਰਦਾ ਰਿਹਾ ਹੋਵੇ ਪਰਾਇਆ ਹੱਕ ਕਰਦਾ ਰਿਹਾ ਹੋਵੇ ਸਾਰੀ ਜ਼ਿੰਦਗੀ ਝੂਠ ਤੇ ਫਰੇਬ ਕਰਦਾ ਰਿਹਾ ਹੋਵੇ ਠੱਗੀਆਂ ਕਰਦਾ ਰਿਹਾ ਹੋਵੇ ਤੇ ਅਖੀਰ ਤੇ ਉਹਦੇ ਜਾਣ ਤੋਂ ਬਾਅਦ ਕੋਈ ਹੋਰ ਸਿੰਘ ਆ ਕੇ ਅਰਦਾਸ ਕਰ ਦੇਵੇ ਜੀ ਇਹਨੂੰ ਆਪਣੇ ਚਰਨਾਂ ਵਿੱਚ ਥਾਂ ਦਿਓ ਇਹ ਮੇਲਾ ਹੋ ਗੁਰੂ ਕਹਿੰਦੇ ਨੇ ਜਿਹੜਾ ਗਿਆ ਹੈ ਵੇਖੋ ਉਹਦੀ ਗੰਠੜੀ ਵਿੱਚ ਕੀ ਹੈ ਗੁਰਬਾਣੀ ਫੈਸਲਾ ਗੁਰਬਾਣੀ ਦਾ ਜਿਹੜਾ ਜਾਣ ਵਾਲਾ ਹੈ ਨਾ ਉਹਨੂੰ ਕਿਸੇ ਦੀ ਅਰਦਾਸ ਨੇ ਨਹੀਂ ਮਿਲਾਉਣਾ ਬਲਕਿ ਉਹਨੂੰ ਆਪਣੀ ਗੰਠੜੀ ਵੱਲ ਝਾਤ ਮਾਰਨੀ ਪੈਣੀ ਹੈ ਕਿ ਮੇਰੀ ਗੰਠੜੀ ਵਿੱਚ ਕੀ ਨਾਲ ਲੈ ਕੇ ਚੱਲਿਆ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੋ ਵੇਖ ਤੇਰੀ ਗੰਠੜੀ ਵਿੱਚ ਕੀ ਨੇ ਸਤਿਗੁਰੂ ਨੇ ਬਾਣੀ ਅੰਦਰ ਇੱਕ ਲੈਣ ਅੰਦਰ ਜਵਾਬ ਦਿੱਤਾ ਕਹਿਣ ਲੱਗੇ ਸਾਜਨ ਚੱਲੇ ਪਿਆਰਿਆ ਕਿਉਂ ਮੇਲਾ ਹੋਈ ਸਾਜਨ ਚੱਲੇ ਪਿਆਰਿਆ ਕਿਉਂ ਮੇਲਾ ਹੋਈ
ਖਰਾਬ ਹੋਵੇ ਤੇ ਉਹ ਅਗਲੀ ਲਾਈਨ ਪੜ੍ਹੇ ਜਵਾਬ ਹੈ ਕਹਿਣ ਲੱਗੇ ਜੇ ਗੁਣ ਹੋਵੇ ਗੰਟੜੀਆ ਆਵੀ ਗੰਟੜੀ ਗੱਲ ਧਿਆਨ ਦੇ ਇਹਦੇ ਵਿੱਚ ਗੁਣ ਹੈ ਗੁਣਾਂ ਨੇ ਤੈਨੂੰ ਮਿਲਣਾ ਮਿਲਣ ਦਾ ਸਾਧਨ ਗੁਣ ਨੇ ਕਿਉਂਕਿ ਉਹ ਬੁਰਾ ਨਹੀਂ ਹੈ ਬੁਰਾ ਹੈ ਅਵਗੁਣਾਂ ਨੂੰ ਕੱਢ ਦੇਣ ਵਾਲਾ ਉਹਦੇ ਦਰ ਤੇ ਅਵਗੁਣ ਪ੍ਰਵਾਨ ਨੇ ਉੱਥੇ ਗੁਣ ਚਾਹੀਦੇ ਨੇ ਪਰ ਉਹ ਕੀ ਰਿਹਾ ਗੁਰੂ ਨੇ ਬਾਣੀ ਵਿੱਚ ਆਖਿਆ ਲੋਕ ਅਵਗੁਣਾਂ ਕੀ ਬਣਨੇ ਗੰਠੜੀ ਗੁਣ ਨਾ ਵਿਹਾਜੇ ਕੋਈ ਜਦੋਂ ਅਸੀਂ ਆਪਣੀ ਆਪਣੀ ਝੋਲ ਆਪਣੀ ਆਪਣੀ ਗੰਠੜੀ ਵੱਲ ਨਿਗਾਹ ਮਾਰਾਂਗੇ ਸਾਨੂੰ ਪਤਾ ਲੱਗੇਗਾ ਸਾਡੀ ਗੰਠੜੀ ਵਿੱਚ ਅਵਗੁਣ ਬਹੁਤੇ ਨੇ ਗੁਣ ਕੋਈ ਨਹੀਂ ਸਭ ਅਵਗੁਣ ਮੈਂ ਗੁਣ ਨਹੀਂ ਕੋਈ ਗੁਰਬਾਣੀ ਨੇ ਹਰ ਗੱਲ ਦਾ ਜ਼ੋਰ ਦਿੱਤਾ ਕਹਿਣ ਲੱਗੇ ਸਭ ਅਵਗੁਣ ਮੈਂ ਗੁਣ ਨਹੀਂ ਕੋਈ ਕਿਉਂ ਕਰ ਤੰਤ ਮਿਲਾਵਾ ਹੋਈ ਮਿਲਾਪ ਕਿਵੇਂ ਹੋਵੇ ਸਿਰਫ ਦੱਸਣ ਉਹ ਵੀ ਮੇਰੇ ਜਾਣ ਤੋਂ ਬਾਅਦ ਮੇਰੇ ਲਈ ਕੋਈ ਅਰਦਾਸ ਕਰ ਦੇਵੇ ਹੈ ਕਹਿਣ ਲੱਗੇ ਨਹੀਂ ਆਪਣੀ ਰਸਿਆ ਤੋਂ ਬਾਣੀ ਵਿੱਚ ਆਖੀ ਗੁਰੂ ਕਹਿਣ ਲੱਗੇ ਸਭ ਅਵਗੁਣ ਮੈਂ ਆਪਣੀ ਝੋਲ ਆਪਣੀ ਗੰਠੜੀ ਵੱਲ ਦੇਖਣਾ ਸਭ ਅਵਗੁਣ ਮੈਂ ਗੁਣ ਨਹੀਂ ਕੋਈ ਕਿਉਂ ਕਰ ਕੰਤ ਮਿਲਾਵਾ ਹੋਈ ਕਿਵੇਂ ਮਿਲਾਪ ਹੋਵੇ ਤੇ ਜਵਾਬ ਸੀ ਜੇ ਗੁਣ ਹੋਵੇ ਗੰਠੜੀਆ ਜੇ ਗੁਣ ਹੋਵੇ ਗੰਠੜੀਆ ਮੇਲੇ ਦਾ ਸੋਈ ਉਹਨੇ ਗੁਣਾਂ ਨੇ ਤਾਂ ਮਿਲਣਾ ਤੂੰ ਵਿਛੜਿਆ ਅਵਗੁਣਾਂ ਕਰਕੇ ਤੇ ਮਿਲੇਗਾ ਗੁਣਾਂ ਕਰਕੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ ਅਵਗੁਣ ਕਰਕੇ ਵਿਛੜੇ ਹੈ ਗੁਣਾਂ ਕਰਕੇ ਮਿਲੇਗਾ ਤੇ ਇਹੋ ਹੀ ਗੱਲ ਬਾਬਾ ਕਬੀਰ ਜੀ ਨੇ ਅਗਲੇ ਸਲੋਕ ਵਿੱਚ ਆਖੀ ਕਹਿਣ ਲੱਗੀ ਬੈਠਾ ਰਹੋ ਔਰ ਜਾਗ ਪਛਾਣ ਕਰ ਜਾਗ ਕੇ ਪਛਾਣ ਕਿਉਂਕਿ ਜਾਗਦਾ ਹੀ ਪਛਾਣ ਸਕਦਾ ਸੁੱਤਾ ਤਾਂ ਪਛਾਣ ਨਹੀਂ ਸਕਦਾ ਗੁਣ ਕਿਹੜੇ ਨੇ ਅਵਗੁਣ ਕਿਹੜੇ ਨੇ ਤੇ ਜੇ ਤੂੰ ਪਛਾਣ ਕਰ ਲਵੇ ਫਿਰ ਜਾਗਤੇ ਸੰਗ ਤੇ ਵਿਛੜਾ ਜਾਗਤੇ ਸੰਗ ਤੇ ਵਿਛੜਾ ਜਿਸ ਮਾਲਕ ਕੋਲੋਂ ਅਵਗੁਣਾਂ ਕਰਕੇ ਵਿਛੜ ਗਿਆ ਉਹਦੇ ਨਾਲ ਜੁੜ ਜਾਏਗਾ ਤੈਨੂੰ ਅਵਗੁਣਾਂ ਤੇ ਗੁਣਾਂ ਦੀ ਪਛਾਣ ਹੋ ਜਾਏ ਕਹਿਣ ਲੱਗੀ ਕੇ ਸੰਗ ਲਾ
जागना ते जागना तो भाव है ज्ञानवान होना, जागना ते गुणा ते अवगुणा दी पछाण करना, ये समझना विश्वास करना कि गुणा नाल ही देवता हुंदा है, अवगुणा नाल ही राक्षस हुंदा है, वो इको मनुख बन सकता है, किसे होर देवी देवते नू पालन की लोड़ नहीं, वो ही मनुख अवगुणा करके राक्षस है, गुणा करके देवता है। इन्हां शब्दां नाल खिमाना जा चिखा अते बुलाओ वाहिगुरु जी का खालसा वाहिगुरु जी की फतेह।